सबस्क्राइब करो चढ़दिकला टाइम टीवी नू ते लेटेस्ट अपडेट पाउन ले प्रेस करो बेल आइकन। श्री गुरु रामदास गुण गावो श्री अर्जन बिघनन के नाशक बिग इधर कर दो गोविंद शुभ सुमत प्रकाशक श्री हर राय जी नमो कर जोरी नमो श्री हर कृष्ण मनावो बोरी गुरु तेग बहादुर साहिब परम कृपाला जी परम श्री गुरु गोबिंद सिंह विशाला धरों धरा पर पुन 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 सीसा जी पुन पुन बंदों बार बार जग जाय मैं अमृत ज्ञान है माणक भगत बैराग श्री गुरु ग्रंथ साहिब उदद बंदों कर अनुराग एकंकारा प्रसाद सच होए वाहिगुरु जी की फतेह है विघ्न विनाशन जय डिठे मन तीरिए किलविख वंजन सो क्यों विसरे माओ मैं जो रहया सो क्यों विसरे माओ मैं जो रहया हर पूरे मालक कलयुगी जीवन के उद्धार करता साहबे सहाबा जोत रूप हर आप मेहमान दे मालक तन तन गुरु पिता श्री गुरुदेव गुरु गोबिंद सिंह साहब जी दे महान मुकद्दस आगमन स्थान तही प्रकाश हमारा पयो पटना शहर बिखै पावलयो अकाल पुरखी सत्ता दा प्रतीक तख्त श्री हरमंदर जी पटना साहिब दी
मुबारक। ज़ियारत कर रही गुरु प्यारी साध संगत, गुरुदेव जी की महान इनायत का सदका साढ़े सारयां दे सिर ते मरहमतमई रखे हाथ का सदका, जीवन का अज का दिन भी प्राप्त होया और इस नवे दिन की जो नवे जन्म समान है, ये शाम अजीजुल नवाज गनीमुल खराज पातशाह हक हक अंदेश बादशाह दरवेश गुरु गोबिंद सिंह साहिब जी दे मुकद्दस कदमां दी खाक दे नाम करना नसीब होया। सतगुरु जी दे दर तों नवाजे हुए गुरमुखां पासों हर कीरत हमरी रहराज साहिब जी दे पाठ आरती आरता जी के गायन, फिर आप जी दे महान चरण कमलां च अरदासां बेनतियां, फिर साहिब जी दे पावन हुक्मनामे आपने सरवण कीते ने, कुछ समा होर गुरु नानक देव गरीब नवाज पातशाह जी दे मुबारक जीवन दीदार उपदेश दीदार गुरु विचार राही इतिहासक विचार राही प्राप्त कर सकिए। इस तरह जितने माता प्राता हाजरीन हाजरी भर रहे हो, गुरुदेव जी दे चरण कमलां दा ध्यान करदिआं अते गुरु दीदार दी बरकत दा सन्मान करदिआं गुरु की मुबारक फतेह द्वारा सांझ बनाईए। वाहिगुरु जी का खालसा, वाहिगुरु जी की फतेह। जगत गुरु नानक देव जी दे अमृत बचना नूं सरवण करदिआं सारे संसार ते ये टाइम टीवी चढ़दी कला राही करोड़ां ही संगतां रोज सरवण करदियां ने, इतना आपने प्रेम सहित सरवण कीता कि जगत गुरु नानक देव गरीब नवाज पातशाह जी ने यह गल प्रतख कर दिती कि जद भी कोई सिख किधरे भी बाणी पढ़दा है तां मैं उस दे नाल होंदा, दूर नहीं होंदा। इहदा मतलब है कि जे गुरु दी संगत गुरु दा साथ कोई चाहे तां उह साहिब जी दी बाणी दा पाठ करे, नितनेम पढ़े, लगदे चारे सहज पाठ गुरु ग्रंथ साहिब जी दा आप करे। अगर आप किसी कारण नहीं हो सकता तो दूजियां कोलों भी जो शुद्ध पाठी होवन महाराज दी बाणी नूं सुन के सन्मान करके गुरु सत्कार चों गुरु दीदार प्राप्त किया जा सकता। जप करदे होया गुरु दी नेड़ता गुरु दा साथ प्राप्त होंदा है। उस अजाली दी साखी यही दसदी है कि महाराज गुरु नानक देव पातशाह उहदे नाल नाल सन। साहिब जी दे होर भी बोल ने, तू सभनी थाई जिथे हो जाई सच्चा सिरजन हार जियो, कर बाहर तेरा परवासा तू जन के है संग, दुकालम प्रणासी दयालम स्वरूपे सदा अंग संगे अपंगन दिल।
ਸਭ ਹਜ਼ੂਰ ਹਾਜ਼ਰ ਹੈ ਨਾਜ਼ਰ ਕਤੋਂ ਨਾ ਪਇਓ ਦੁਰਾਈ ਸਾਡੇ ਤੋਂ ਕਦੇ ਵੀ ਦੂਰ ਨਹੀਂ ਆਉਂਦਾ ਬਲਕਿ ਪਾਲੇ ਬਾਲਕ ਵਾਂਗ ਦੇ ਕੇ ਆਪ ਕਰ ਜੈਸੇ ਮਾਂ ਬਾਲਕ ਨੂੰ ਆਪ ਮਿਹਰ ਕਰਕੇ ਮਮਤਾ ਲੁਟਾ ਕੇ ਅਤੇ ਹੱਥ ਦੇ ਕੇ ਪਾਲਦੀ ਹੈ ਇਸ ਤਰ੍ਹਾਂ ਗੁਰੂ ਆਪਣੇ ਸਿੱਖ ਨੂੰ ਸਦਾ ਹੀ ਪਾਲਦਾ ਹੈ ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ ਭਾਈ ਸਾਹਿਬ ਭਾਈ ਲਹਿਣਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਦੂਸਰਾ ਜਾਮਾ ਜਿਨ੍ਹਾਂ ਨੂੰ ਸੇਵਾਦਾਰੀ ਚੋਂ ਸਨਮਾਨ ਸਿੰਘਾਸਣ ਅਤੇ ਸਵਾਮੀ ਦਾ ਲਕਬ ਪ੍ਰਾਪਤ ਹੋਇਆ ਉਹ ਜਿਉਂ ਮਹਾਰਾਜ ਕੋਲ ਆਏ ਨੇ 3 ਸਾਲ ਹੋ ਗਏ ਪਿੱਛੇ ਘਰ ਦਾ ਪਰਿਵਾਰ ਦਾ ਚੇਤਾ ਹੀ ਨਾ ਰਿਹਾ ਖਿਆਲ ਨਾ ਰਿਹਾ ਦੋ ਹਾਲਤਾਂ ਵਿੱਚ ਮਨੁੱਖ ਨੂੰ ਬਾਕੀ ਚੇਤਾ ਵਿਸਰ ਜਾਂਦਾ ਜਾਂ ਕਿਧਰੇ ਕਿਸੇ ਕਾਰਨ ਕਰਕੇ ਬੇਹੋਸ਼ ਹੋ ਜਾਏ ਕੋਈ ਚੇਤਾ ਨਹੀਂ ਰਹਿੰਦਾ ਅਤੇ ਜਾਂ ਪਰਮ ਆਨੰਦ ਵਿੱਚ ਚਲਾ ਜਾਏ ਫਿਰ ਫੁਰਨਿਆਂ ਦਾ ਅਭਾਵ ਹੋ ਜਾਂਦਾ ਭਾਈ ਲੈਣਾ ਪਰਮ ਆਨੰਦ ਵਿੱਚ ਨੇ ਰਸ ਵਿੱਚ ਨੇ ਇਸ ਲਈ ਹੋਰ ਕੋਈ ਗੁਰੂ ਨਾਨਕ ਤੋਂ ਬਗੈਰ ਉਹਨਾਂ ਨੂੰ ਸਵਾਲ ਮਨ ਵਿੱਚ ਨਹੀਂ ਆਇਆ ਫੁਰਨਾ ਨਹੀਂ ਆਇਆ ਦੀਨ ਦਿਆਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਆਖਿਆ ਲੈਣਿਆ ਹੁਣ ਆਪਣੇ ਖੰਡੂਰ ਪਿੰਡ ਹੋਇਆ ਪਰਿਵਾਰ ਨੂੰ ਮਿਲਿਆ ਅਤੇ ਮਹਾਰਾਜ ਦੀ ਆਗਿਆ ਮੰਨ ਕੇ ਜਿੱਧਰ ਗੁਰੂ ਭੇਜੇ ਜੈ ਭੇਜੇ ਤੈ ਜਾਓ ਐਸੀ ਮਹਾਨ ਭਾਵਨਾ ਕਰਕੇ ਜੈ ਬੈਸਾਲੈ ਤੈ ਬੈਸੋ ਸਵਾਮੀ ਆਗਿਆ ਮੰਨਦੇ ਹੋਏ ਖੰਡੂਰ ਸਾਹਿਬ ਆਪਣੇ ਨਗਰ 'ਚ ਪਹੁੰਚੇ ਨੇ ਆਪਣੇ ਘਰ ਵਿੱਚ ਆਏ ਨੇ ਬਹੁਤ ਸਾਰੇ ਗਲੀ ਗੁਆਂਢ ਨਜ਼ਦੀਕੀ ਸੰਬੰਧੀ ਕਰੀਬੀ ਰਿਸ਼ਤੇਦਾਰ ਆਦਿਕ ਉਹ ਭਾਈ ਲਹਿਣਾ ਜੀ ਦਾ ਦਰਸ਼ਨ ਕਰਨ ਵਾਸਤੇ ਆਏ ਉਹਨਾਂ 'ਚੋਂ ਬਹੁਤ ਸਾਰੇ ਕਹਿੰਦੇ ਨੇ ਭਾਈ ਲਹਿਣਾ ਗੁਰੂ ਨਾਨਕ ਵਰਗਾ ਹੀ ਹੋ ਗਿਆ ਉਹਨਾਂ ਦੇ ਬੋਲਾਂ 'ਚੋਂ ਉਸ ਤਰ੍ਹਾਂ ਦੀ ਟੋਨ ਸੁਣਾਈ ਪੈਂਦੀ ਉਹਨਾਂ ਦੀ ਦ੍ਰਿਸ਼ਟੀ ਗੁਰੂ ਨਾਨਕ ਵਰਗੀ ਹੈ ਚਾਲ ਢਾਲ ਲੱਭੋ ਲਹਿਜ਼ਾ ਸਭ ਕੁਛ ਗੁਰੂ ਨਾਨਕ ਵਰਗਾ ਹੀ ਦਿਖਾਈ ਪੈਂਦਾ ਜੈਸੇ ਇੱਕ ਚਿਰਾਗ ਤੋਂ ਦੂਜਾ ਚਿਰਾਗ ਜਦ ਪ੍ਰਜਵਲਿਤ ਹੁੰਦਾ ਅਤੇ ਉਸਦੀ ਰੋਸ਼ਨੀ ਪਹਿਲੇ ਚਿਰਾਗ ਵਰਗੀ ਹੁੰਦੀ ਹੈ ਫਰਕ ਕੋਈ ਨਹੀਂ ਆਉਂਦਾ ਇਸ ਤਰ੍ਹਾਂ ਬਹੁਤ ਸਾਰੇ ਲੋਕ ਆਏ ਹਨ ਅਤੇ ਭਾਈ ਲਹਿਣਾ ਹਰ ਇੱਕ ਦਾ ਸਨਮਾਨ ਕਰਦੇ ਨੇ ਇਤਨੇ ਨੂੰ ਸਤਿਗੁਰੂ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਵੱਡੀਆਂ ਵੱਡੀਆਂ ਹਸਤੀਆਂ ਆਈਆਂ ਹਨ ਜੋ ਵਾਰਤਾਲਾਪ ਚੱਲਦਾ ਪਿਆ ਗੁਰਸੋਂ ਲਾ ਗਰ ਸੋਂ ਲਾਏ ਮਿਲਿਓ ਸਭ ਸੰਗਾ ਪੇਖਿਓ ਨਰਨ ਸੁਭਾਉ ਉਤੰਗਾ ਜਿਹੜਾ ਕੋਈ ਆਉਂਦਾ ਹੈ ਭਾਵੇਂ ਕੋਈ ਛੋਟਾ ਹੈ ਬਾਲਕ ਹੈ ਨੀਵੀਂ ਜਾਤ ਦਾ ਵੀ ਹੈ ਭਾਈ ਲਹਿਣਾ ਅੱਗੇ ਹੋ ਕੇ ਗਲ ਨਾਲ ਲਾ ਕੇ ਸਭ ਨੂੰ ਮਿਲਦੇ ਨੇ ਸਭ ਦਾ ਸਨਮਾਨ ਕਰਦੇ ਨੇ ਜਦੋਂ ਕਿਸੇ ਦੇ ਹਿਰਦੇ 'ਚ ਪਰਮਾਤਮਾ ਪ੍ਰਗਟ ਆਉਂਦਾ ਹੈ ਅਤੇ ਸਭ ਤੋਂ ਪਹਿਲੀ ਖੇਡ ਇਹ ਵਰਤਦੀ ਹੈ ਉਹ ਹਰ ਇੱਕ ਦਾ ਸਨਮਾਨ ਕਰਨ ਲੱਗ ਪੈਂਦਾ ਸਭ ਤੋਂ ਨੀਵਾਂ ਸਭ ਤੋਂ ਲਾਗਰ ਆਪਣੇ ਆਪ ਨੂੰ ਜਾਣਦਾ ਮੰਦਾ ਜਾਣੇ ਆਪ ਕੋ ਔਰ ਭਲਾ ਸੰਸਾਰ ਕਬੀਰ ਜੀ ਦੇ ਹਿਰਦੇ 'ਚ ਜਦ ਕਰਤਾ ਪੁਰਖ ਪ੍ਰਗਟ ਹੋਇਆ ਜਿਨ੍ਹਾਂ ਦੀ ਖੱਡੀ ਬਸਤਰ ਬਣਾਉਣ ਵਾਲਾ ਫਰੇਮ ਇੱਥੇ ਮੌਜੂਦ ਹੈ ਤਖਤ ਸਾਹਿਬ
ਹਰ ਰੋਜ਼ ਸਵੇਰੇ ਬਿਲਾਵਲ ਦੀ ਚੌਂਕੀ ਤੋਂ ਪਹਿਲਾਂ ਗੁਰੂ ਕੇ ਪਾਵਨ ਸ਼ਸਤਰਾਂ ਦੇ ਨਾਲ ਸੰਗਤ ਨੂੰ ਦੀਦਾਰ ਕਰਵਾਇਆ ਜਾਂਦਾ ਹੈ। ਜਦੋਂ ਪਰਮਾਤਮਾ ਹਿਰਦੇ 'ਚ ਪ੍ਰਗਟ ਹੋਇਆ ਅਤੇ ਉਹਨਾਂ ਦੀ ਰਸਨਾ ਤੋਂ ਬੋਲ ਏ ਨਿਕਲੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਬਾਕੀ ਸਾਰਿਆਂ ਨੂੰ ਮਹਾਨ ਜਾਣਨ ਲੱਗ ਪੈਂਦਾ ਹੈ। ਨਿਰੰਕਾਰ ਪ੍ਰਗਟ ਹੋਵੇ ਸਾਰਾ ਸੰਸਾਰ ਮਹਾਨ ਲੱਗਦਾ ਹੈ ਅਤੇ ਆਪਣੇ ਆਪ ਨੂੰ ਸਭ ਤੋਂ ਤੁੱਛ ਜਾਣੀਦਾ ਹੈ। ਪਰ ਜੇ ਹੰਕਾਰ ਪ੍ਰਗਟ ਹੋਵੇ ਫਿਰ ਬੰਦਾ ਸਭ ਨੂੰ ਆਪਣੇ ਆਪ ਨੂੰ ਸਭ ਤੋਂ ਵੱਡਾ ਜਾਣਦਾ, ਬਾਕੀਆਂ ਨੂੰ ਛੋਟਾ ਜਾਣਦਾ। ਆਪਸ ਕੋ ਮੁਨੀਵਰ ਕਰ ਥਾਪੈ ਔਰਨ ਕੋ ਲਗ ਮਾਤ, ਬਈ ਮੈਂ ਬਹੁਤ ਵੱਡਾ ਹਾਂ, ਬੜਾ ਮਹਾਨ ਹਾਂ, ਪੀਠਾਧੀਸ ਹਾਂ, ਸਵਾਮੀ ਹਾਂ, ਅਤੇ ਦੂਸਰਿਆਂ ਨੂੰ ਲਗਾ ਮਾਤਰਾ ਸਮਝਣ ਲੱਗ ਪੈਂਦਾ ਵੀ ਇਹ ਤਾਂ ਕੁਛ ਵੀ ਨਹੀਂ ਹੈਗੇ। ਬਸ ਇਸੇ ਨੂੰ ਹੀ ਦੇਖ ਕੇ ਪਤਾ ਚੱਲ ਜਾਂਦਾ ਮਨੁੱਖ ਦੇ ਹਿਰਦੇ 'ਚ ਹੰਕਾਰ ਹੈ ਕਿ ਨਿਰੰਕਾਰ ਹੈ। ਉਹਦੇ ਬੋਲਾਂ ਵਿੱਚ ਪ੍ਰੇਮ ਹੋਵੇਗਾ, ਮਿਠਾਸ ਹੋਵੇਗੀ, ਨਿਰਮਾਣਤਾ ਹੋਵੇਗੀ। ਔਰ ਹੰਕਾਰ ਹੈ ਤੋ ਅਭਿਮਾਨਤਾ ਬੋਲਾਂ 'ਚ ਹੋਵੇਗੀ, ਰੁੱਖਾਪਣ ਹੋਵੇਗਾ, ਵਿਰੋਧ ਹੋਵੇਗਾ, ਸਾਜ਼ਿਸ਼ਾਂ ਹਿਰਦੇ 'ਚ ਹੋਣਗੀਆਂ। ਭਾਈ ਜੀ, ਭਾਈ ਸਾਹਿਬ ਭਾਈ ਲਹਿਣਾ ਜੋ ਬਾਅਦ ਚੰਗੇ ਖੁਦ ਅਤੇ ਅੰਗੇ ਖੁਦਾ ਗੁਰੂ ਨਾਨਕ ਬਣੇ, ਜਿਨ੍ਹਾਂ ਦੇ ਬੋਲ ਨੇ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਇੱਥੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਗਰਸੋਂ ਲਾਏ ਮਿਲਿਓ ਸਭ ਸੰਗਾ, ਪੇਖਿਓ ਨਰਨ ਸੁਭਾਉ ਉਤੰਗਾ। ਜਦ ਹਰ ਨੀਵੇਂ ਤੋਂ ਨੀਵੇਂ ਮਨੁੱਖ ਨੂੰ ਵੀ ਆਏ ਨੂੰ ਗਲ ਨਾਲ ਲਾ ਲਾ ਕੇ ਮਿਲਦੇ ਪਏ ਨੇ, ਅਤੇ ਚੌਧਰੀ ਤਖਤ ਮੱਲ ਵੀ ਜੋ ਪਿੰਡ ਦਾ ਉਸ ਮੌਕੇ ਚੌਧਰੀ ਸੀ ਉਹ ਵੀ ਆ ਪਹੁੰਚਿਆ, ਅਤੇ ਸਾਰੇ ਮਹਿਸੂਸ ਕਰਦੇ ਨੇ ਬਈ ਇਹਨਾਂ ਦਾ ਸੁਭਾਅ ਵੱਡਾ ਹੋ ਗਿਆ, ਉੱਚਾ ਹੋ ਗਿਆ, ਉੱਚੇ ਅਖਲਾਕ ਦੇ ਮਾਲਕ ਹੋ ਗਏ। ਕਿਉਂਕਿ ਬੋਲਾਂ ਤੋਂ ਹੀ ਪਤਾ ਚੱਲ ਜਾਂਦਾ, ਜੈਸੇ ਮਹਾਂਕਵੀ ਤੁਲਸੀ ਜੀ ਦੇ ਬੋਲ ਨੇ ਕਿ ਬੋਲਤ ਹੀ ਪਹਿਚਾਨੀ ਹੈ, ਸਾਧ ਸਾਧ ਕੇ ਥਾਟ, ਅੰਤਰ ਕੀ ਕਰਨੀ ਸਭੈ ਨਿਕਸੇ ਮੁੱਖ ਕੀ ਬਾਟ। ਜੋ ਅੰਦਰ ਹੁੰਦਾ ਉਹ ਬੋਲਾਂ 'ਚੋਂ ਪ੍ਰਗਟ ਆਉਂਦਾ। ਮਹਾਰਾਜ ਜੀ ਦੇ ਬੋਲ, ਜੋ ਪਾਵੈ ਭਾਂਡੇ ਵਿੱਚ ਵਸਤ, ਸਾਹ ਨਿਕਲੇ ਕਿਆ ਕੋਈ ਕਰੇ ਵਿਚਾਰਾ। ਜਿਸ ਪ੍ਰਤੀ ਜੋ ਹਿਰਦੇ 'ਚ ਹੋਵੇਗਾ ਉਹੀ ਬੋਲਾਂ ਰਾਹੀਂ ਪ੍ਰਗਟ ਹੋਵੇ। ਬੜੇ ਪ੍ਰੇਮਮਈ ਬੋਲ ਨੇ, ਜਿਹੜਾ ਸੁਣਦਾ ਮਤਵਾਲਾ ਹੋ ਜਾਂਦਾ, ਮੰਤਰ ਮੁਗਧ ਹੋ ਜਾਂਦਾ ਔਰ ਪ੍ਰੇਮ ਬਰਸ ਰਿਹਾ ਹੈ। ਅਗਲੀ ਕਥਾ ਸਰਵਣ ਕਰੀਏ ਪੇਸ਼ਤਰ। ਜਿਤਨੇ ਭਾਗਸ਼ਾਲੀ ਹਾਜ਼ਰੀਨ, ਹੱਕ ਹੱਕ ਆਗਾਹ ਸਾਹਿਬ ਸਹਿਨ ਸਾਹ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹੋ, ਇੱਕ ਦਫ਼ਾ ਗੱਜ ਕੇ ਆਖੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਇੱਕ ਵਾਰੀ ਫਿਰ ਸਾਰੇ ਆਖੋ ਜੀ, ਹਾਂਜੀ ਹਾਂਜੀ। ਸਾਰਿਆਂ ਨੂੰ ਗਲ ਨਾਲ ਲਾ ਕੇ ਭਾਈ ਲਹਿਣਾ ਜੀ ਮਿਲ ਰਹੇ ਹਨ। ਤੇ ਸਾਰੇ ਨਰ ਨਾਰ ਮਨੁੱਖ ਦੇਖਦੇ ਪਏ ਨੇ ਬਈ ਬੜੇ ਉੱਚੇ ਸੁਭਾਅ ਦਾ ਮਾਲਕ ਹੋ ਗਿਆ, ਬੜੀ ਵਡਿਆਈ ਦਾ ਮਾਲਕ ਹੋ ਗਿਆ, ਇੰਨਾ ਮਿੱਠਾ ਬੋਲਦੇ। ਪਹਿਲੇ ਵੀ ਬਹੁਤ ਮਿੱਠਾ ਬੋਲਦੇ ਸਨ, ਪਰ ਉਹ ਮਿੱਠਾ ਗੁੜ ਵਰਗਾ ਸੀ, ਅੱਜ ਦਾ ਮਿੱਠਾ ਮਿਸਰੀ ਵਰਗਾ ਹੋ ਗਿਆ। ਮਿਠਾਸ ਦਾ ਸਾਗਰ ਹੋ ਗਏ ਨੇ ਬੋਲ, ਬੋਲ ਪ੍ਰੇਮਮਈ ਹੋ ਜਾਂਦੇ ਨੇ। ਪਰਮਾਤਮਾ ਜਦ ਪ੍ਰਗਟ ਆਉਂਦਾ ਅਤੇ ਇਹ ਮਹਾਂਲਕਸ਼ਣ ਪ੍ਰਗਟ ਆਉਂਦਾ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸਵਾਮੀ ਮੋਰਾ, ਹਾਂ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ।
ਐਵੇਂ ਨਹੀਂ ਗੁਰੂ ਨਾਨਕ ਦੇ ਬੋਲ ਸੁਣ ਕੇ ਦ੍ਰਿਸ਼ਟੀ ਨਾਲ ਅੰਮ੍ਰਿਤ ਤਰੰਗਾਂ ਨਾਲ ਉੱਤਰ ਭਾਰਤ ਵਿੱਚ ਕੌੜਾ ਰੇਠਾ ਮਿੱਠਾ ਹੋ ਗਿਆ ਅਤੇ ਫਿਰ ਦੁਬਾਰੇ ਕੌੜਾ ਨਹੀਂ ਹੋ ਸਕਿਆ, ਅੱਜ ਤੱਕ ਮਿੱਠਾ ਹੀ ਹੈਗਾ। ਗੁਰੂ ਨਾਨਕ ਦੇ ਬਚਨਾਂ ਦੀ, ਦ੍ਰਿਸ਼ਟੀ ਦੀ, ਤਰੰਗਾਂ ਦੀ ਮਿਠਾਸ ਹੈਗੀ। ਉਹ ਮਿਠਾਸ ਸਾਕਸ਼ਾਤ ਭਾਈ ਲਹਿਣਾ ਜੀ ਦੇ ਬਚਨਾਂ 'ਚੋਂ, ਵਿਵਹਾਰ 'ਚੋਂ ਪ੍ਰਗਟ ਹੋ ਰਹੀ ਹੈ। ਅਤੇ ਪਿੰਡ ਦਾ ਚੌਧਰੀ ਬੜਾ ਸੁਸ਼ੀਲ ਸੁਭਾਅ ਦਾ ਮਾਲਕ ਸੀ। ਇਹ ਵੀ ਵਿਰਲੇ ਵਿਰਲੇ ਲੋਕ ਆਉਂਦੇ ਨੇ, ਜੈਸੇ ਤੁਲਸੀ ਜੀ ਦੇ ਹੀ ਬੋਲ ਨੇ, ਐਸੋ ਕੋ ਉਪਜਿਓ ਜਗ ਮਾਹੀ, ਪ੍ਰਭਤਾ ਪਾਏ ਜਾਸ ਮਦ ਨਾਹੀ। ਕੋਈ ਵਿਰਲਾ ਵਿਰਲਾ ਮਨੁੱਖ ਹੋਵੇਗਾ ਜਿਸ ਨੂੰ ਪ੍ਰਭਤਾ ਮਿਲੀ ਹੋਵੇ, ਸਨਮਾਨ ਮਿਲਿਆ ਹੋਵੇ, ਉੱਚੀ ਪਦਵੀ ਮਿਲੀ ਹੋਵੇ, ਰਾਜ ਸਿੰਘਾਸਣ ਮਿਲਿਆ ਹੋਵੇ, ਅਤੇ ਫਿਰ ਉਹਨੂੰ ਹੰਕਾਰ ਨਾ ਹੋਵੇ ਅਤੇ ਨਿਰਮਾਣ ਹੋਵੇ, ਕੋਈ ਵਿਰਲਾ ਹੋਵੇਗਾ। ਭਾਈ ਲਹਿਣਾ ਜੀ ਜਦ ਨਗਰ ਵਿੱਚ ਪਹੁੰਚੇ ਨੇ ਤਾਂ ਪਿੰਡ ਦਾ ਚੌਧਰੀ ਤਖਤ ਮੱਲ, ਉਹ ਵੀ ਬੜੇ ਸੁਸ਼ੀਲ ਸੁਭਾਅ ਦਾ, ਉਹ ਵੀ ਆਇਆ ਹੈ। ਬੜਾ ਸੋਹਣਾ ਨਾਮ ਹੈ ਉਸਦਾ, ਸੁਭਾਅ ਵੀ ਉੱਤਮ ਹੈ। ਅਤੇ ਤਖਤ ਮੱਲ ਦਾ ਮਤਲਬ ਹੈ ਸਭ ਤੋਂ ਵੱਡਾ ਤਖਤ ਦਾ ਮਾਲਕ, ਪਹਿਲਵਾਨ। ਜਿਵੇਂ ਪਹਿਲਵਾਨ ਜ਼ਿਆਦਾ ਤਾਕਤ ਵਾਲਾ ਹੁੰਦਾ, ਇਸ ਤਰ੍ਹਾਂ ਜਿਵੇਂ ਵੱਡੇ ਤਖਤ ਦਾ ਕੋਈ ਵੱਡਾ ਮਾਲਕ ਹੋਵੇ, ਵੱਡੀ ਤਾਕਤ ਦਾ ਮਾਲਕ ਹੋਵੇ, ਇਸ ਤਰ੍ਹਾਂ ਸ਼ੁਭ ਗੁਣਾਂ ਦਾ ਭਰਿਆ ਹੋਇਆ ਹੈ। ਅਤੇ ਭਾਵੇਂ ਖੰਡੂਰ ਪਿੰਡ ਦਾ ਚੌਧਰੀ ਸੀ ਤਖਤ ਮੱਲ, ਉਸਨੇ ਆ ਕੇ ਭਾਈ ਲਹਿਣਾ ਜੀ ਨੂੰ ਡੰਡੋਤ ਵੰਦਨਾ ਕਰ ਦਿੱਤੀ, ਜ਼ਮੀਨ 'ਤੇ ਅਸ਼ਟਾਂਗ ਲੇਟ ਕੇ ਅਤੇ ਚਰਨਾਂ 'ਤੇ ਸਿਰ ਰੱਖ ਦਿੱਤਾ। ਦੇਖੋ ਕਿਤਨੀ ਵੱਡੀ ਗੱਲ ਹੈ, ਹੋਵੇ ਪਿੰਡ ਦਾ ਚੌਧਰੀ, ਹੋਵੇ ਮਾਣ ਸਨਮਾਨ ਵਾਲਾ ਬੰਦਾ, ਅਤੇ ਭਾਈ ਜੀ ਦੇ ਚਰਨਾਂ 'ਤੇ ਸੀਸ ਰੱਖਦਾ ਪਿਆ, ਚਰਨ ਵੰਦਨਾ ਕਰ ਰਿਹਾ ਹੈ। ਉਹਦੀ ਮੱਤ ਸੇਵਾ ਵਿੱਚ ਅਤੇ ਨਿਮਰਤਾ ਵਿੱਚ ਭਿੱਜੀ ਹੋਈ ਹੈ, ਭਾਵ ਹੰਕਾਰ ਦਾ ਲੇਸ ਨਹੀਂ ਹੈ। ਉਸ ਦੀ ਇਤਨੀ ਨਿਰਮਾਣਤਾ ਅਤੇ ਮਹਾਨਤਾ ਦੇਖ ਕੇ ਅਤੇ ਭਾਈ ਲਹਿਣਾ ਜੀ ਨੇ ਇਹ ਬੋਲ ਆਖੇ ਹਨ, ਐਸੇ ਬੋਲ ਆਖੇ ਜਿਹੜੇ ਬੜੇ ਮਿਠਾਸ ਵਾਲੇ ਨੇ, ਬੜੇ ਕੋਮਲ ਹਨ, ਅਤੇ ਮੋਢਿਆਂ ਤੋਂ ਪਕੜ ਕੇ ਉਠਾ ਕੇ ਆਖਣ ਲੱਗੇ, ਹੇ ਵਿਸ਼ਾਲ ਮਤੇ, ਹੇ ਵੱਡੀ ਮਤ ਦੇ ਮਾਲਕ, ਹੇ ਅਤ ਸਿਆਣੇ ਪੁਰਖ, ਇਸ ਤਰ੍ਹਾਂ ਮੇਰੇ ਪੈਰਾਂ 'ਤੇ ਨਾ ਚੁੱਕੋ, ਮੈਨੂੰ ਗੜ ਲਾ ਕੇ ਮਿਲਣਾ ਕਰੋ। ਅਤੇ ਆਖਣ ਲੱਗੇ ਇਸ ਤਰ੍ਹਾਂ ਵੰਦਨਾ ਕਰਕੇ, ਡੰਡੋਤ ਵੰਦਨਾ ਕਰਕੇ ਅਤੇ ਜ਼ਮੀਨ 'ਤੇ ਜਾਈ, ਧਰਤੀ 'ਤੇ ਜਗ੍ਹਾ 'ਤੇ ਕਿਉਂ ਬੈਠ ਗਏ ਹੋ? ਸਾਰੇ ਪਿੰਡ ਦੇ ਮਨੁੱਖਾਂ ਵਿੱਚੋਂ ਤੁਸੀਂ ਵਡੇਰੇ ਹੋ, ਸਨਮਾਨਯੋਗ ਹੋ, ਪਿੰਡ ਦੇ ਚੌਧਰੀ ਹੋ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਸਭ ਨਰਮੈ ਤੁਮ ਅਧਿਕ ਵਡੇਰੇ ਲਿਖਿਆ, ਅਤੇ ਵਾਕਈ ਐਸਾ ਮਨੁੱਖ ਜਿਸ ਕੋਲ ਪਦਵੀ ਹੋਵੇ, ਪ੍ਰਤਿਸ਼ਠਾ ਹੋਵੇ, ਅਤੇ ਨਿਰਮਾਣਤਾ ਇਤਨੀ ਹੋਵੇ ਕਿ ਡੰਡੋਤ ਵੰਦਨਾ ਕਰ ਰਿਹਾ, ਹਾਲੇ ਭਾਈ ਲਹਿਣਾ ਗੁਰਤਾ ਗੱਦੀ 'ਤੇ ਬਿਰਾਜਮਾਨ ਤਾਂ ਨਹੀਂ ਹੋਏ, ਇੱਕ ਆਮ ਸੇਵਾਦਾਰ ਦੀ ਤਰ੍ਹਾਂ ਚੱਲਦੇ ਪਏ, ਅਤੇ ਫਿਰ ਉਸ ਮਨੁੱਖ ਨੂੰ ਸਾਰੇ ਮਨੁੱਖਾਂ 'ਚ ਉੱਤਮ ਮੰਨਿਆ ਜਾਏਗਾ ਜੋ ਇੱਕ ਆਮ ਸੇਵਾਦਾਰ ਦੇ ਕਦਮਾਂ 'ਤੇ ਵੀ ਡੰਡੋਤ ਵੰਦਨਾ ਕਰਦੇ ਹਨ। ਭਾਈ ਸਾਹਿਬ ਕਹਿਣ ਲੱਗੇ, ਸਾਰੇ ਮਨੁੱਖ ਪਿੰਡ ਦੇ ਤੇਰੇ ਅਨੁਸਾਰੀ ਨੇ। ਸਿਆਣਾ ਆਗੂ ਹੋਵੇ ਨਾ ਤਾਂ ਸਾਰੇ ਅਨੁਸਾਰੀ ਹੋ ਜਾਂਦੇ, ਉਹਦੀ ਗੱਲ ਮੰਨਦੇ ਨੇ, ਉਹਨੂੰ ਮੰਤਰੀ ਕਹਿੰਦੇ ਜਿਸ ਦਾ ਮੰਤਰ ਸਾਰਿਆਂ 'ਤੇ ਚੱਲਦਾ। ਪਰ ਮੈਂ ਅਰਜ਼ ਕਰਾਂ, ਮਨੁੱਖ ਅਵਗੁਣਾਂ ਨਾਲ ਭਰਿਆ ਹੋਵੇ, ਦੁਰਾਚਾਰੀ ਹੋਵੇ,
ਸਾਹਮਣੇ ਭਾਵੇਂ ਤਾਰੀਫ ਕਰਨ ਪਰ ਬਾਅਦ ਵਿੱਚ ਗਾਲਾਂ ਹੀ ਕੱਢਦੇ ਨੇ ਬਈ ਇਹ ਕੀ ਗਲ ਪੈ ਗਿਆ, ਇਹ ਸਿਆਪਾ ਕਿੱਥੋਂ ਗਲ ਪੈ ਗਿਆ। ਸਾਹਮਣੇ ਸਾਹਮਣੇ ਲੋੜਾਂ ਮੁਤਾਬਕ ਸਵਾਰਥ ਮੁਤਾਬਕ ਸਨਮਾਨ ਕਰਦੇ ਨੇ ਪਰ ਵੈਸੇ ਅਪਮਾਨ ਕਰਦੇ। ਤੂੰ ਪਛਾਣ ਇਹ ਹੋਵੇਗੀ ਐਸੇ ਬੰਦੇ ਕੋਲ ਲੋੜ ਵੇਲੇ ਹੀ ਲੋਕ ਜਾਂਦੇ ਨੇ, ਅੱਗੋਂ ਪਿੱਛੋਂ ਨਹੀਂ ਜਾਂਦੇ। ਉਹਨਾਂ ਦਾ ਉਸਨੂੰ ਮਿਲਣਾ ਚਾਅ ਨਹੀਂ ਹੁੰਦਾ, ਉਮਾ ਨਹੀਂ ਹੁੰਦਾ, ਉਹਨਾਂ ਨਾਲ ਮਿਲਣਾ ਸਿਰਫ ਸਵਾਰਥ ਹੁੰਦਾ ਹੈ, ਉਹਨਾਂ ਦਾ ਸਨਮਾਨ ਸਿਰਫ ਸਵਾਰਥ ਹੁੰਦਾ। ਪਰ ਇਹ ਮਨੁੱਖ ਮਹਾਨ ਹੈ, ਸਾਰੇ ਮਨੁੱਖਾਂ 'ਚ ਉੱਤਮ ਹੈ, ਜਿਹੜਾ ਸਤਿਗੁਰੂ ਆਖਣ ਲੱਗੇ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣਾ ਦੇ ਰੂਪ ਵਿੱਚ ਨੇ, ਮਨੁਜ ਗ੍ਰਾਮ ਅਨੁਸਾਰ ਸੋ ਤੇਰੇ, ਸਾਰੇ ਤੇਰੇ ਬਚਨਾਂ ਅਨੁਸਾਰ ਲਾਗੇ ਲਾਗੇ ਦੇ ਅਤੇ ਪਿੰਡ ਦੇ ਲੋਕ ਚੱਲਦੇ ਹਨ। ਫਿਰ ਚੌਧਰੀ ਸਾਹਿਬ ਇਹ ਵੀ ਤੁਹਾਡੀ ਵਡਿਆਈ ਹੈ, ਮਹਾਨਤਾ ਹੈ ਕਿ ਜਿੰਨੀ ਉੱਚੀ ਪਦਵੀ ਹੈ ਓਨੀ ਮਹਾਨ ਨਿਰਮਾਣਤਾ ਵੀ। ਉੱਚੀ ਪਦਵੀ ਨੂੰ ਪ੍ਰਾਪਤ ਕਰਕੇ ਤੁਸੀਂ ਨਿਰਮਾਣਤਾ ਵਿੱਚ ਝੁਕੇ ਹੋਏ ਹੋ, ਜਿਵੇਂ ਅਤੇ ਜਿਹੜੇ ਮਨੁੱਖ ਉੱਚੀ ਪਦਵੀ ਪਾ ਕੇ ਝੁਕੇ ਹੁੰਦੇ ਹਨ, ਸਨਮਾਨ ਵਿੱਚ ਹੁੰਦੇ ਹਨ। ਇੱਕ ਇੱਕ ਬਚਨ ਧਿਆਨ ਨਾਲ ਸੁਣਨਾ। ਇਹ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਤਖ਼ਤ ਸਾਹਿਬ 'ਤੇ, ਆਪਣੇ ਮੁਕੱਦਸ ਅਸਥਾਨ 'ਤੇ ਇਸ ਲਈ ਸਾਨੂੰ ਸੁਣਵਾ ਰਹੇ ਨੇ। ਮੈਂ ਵੀ ਤੁਹਾਡੀ ਤਰ੍ਹਾਂ ਸਰੋਤਾ ਹੀ ਹਾਂ, ਸੁਣਦਾ ਪਿਆ। ਜਿਵੇਂ ਆਪ ਸੁਣਦੇ ਪਏ ਹੋ ਇਸ ਤਰ੍ਹਾਂ ਹੀ ਸੁਣਦਾ ਪਿਆ। ਬੋਲ ਸਤਿਗੁਰੂ ਆਪ ਹੀ ਰਹੇ ਨੇ, ਵਿਚਾਰ ਸਤਿਗੁਰੂ ਜੀ ਦੇ ਆਪਣੇ ਹੀ। ਭਾਵੇਂ ਕੋਈ ਵਕਤਾ ਹੈ ਕਿਸੇ ਦਾ ਵੀ, ਮਨੁੱਖ ਦਾ ਕੰਠ ਗੁਰੂ ਵਰਤ ਸਕਦਾ। ਜੋ ਮੈਂ ਆਪ ਨੂੰ ਸੁਣਾ ਰਿਹਾ ਮੇਰੇ ਬੋਲ ਨਹੀਂ ਹੈਗੇ। ਜੈਸੇ ਕੜਾ ਪ੍ਰਸ਼ਾਦ ਦੀ ਦੇਗ ਵਰਤਾਉਣ ਵਾਲਾ ਹੁੰਦਾ ਹੈ ਨਾ, ਅਤੇ ਉਹਦੇ ਸਾਹਮਣੇ ਦੋਵੇਂ ਹੱਥ ਕਰਦੇ ਹਾਂ ਅਸੀਂ ਅਤੇ ਸਿਰ ਵੀ ਝੁਕਾਉਂਦੇ ਹਾਂ, ਪਰ ਇਸ ਗੱਲ ਦਾ ਉਸਨੂੰ ਵੀ ਬੋਧ ਹੁੰਦਾ ਹੈ ਕਿ ਪ੍ਰਸ਼ਾਦ ਮੇਰਾ ਨਹੀਂ ਹੈ, ਪ੍ਰਸ਼ਾਦ ਗੁਰੂ ਦਾ ਹੈ। ਇਸ ਤਰ੍ਹਾਂ ਹੁਕਮਨਾਮਾ ਸੁਣਾਉਣ ਦੀ ਸੇਵਾ ਮਹਾਰਾਜ ਕਿਸੇ ਨੂੰ ਵੀ ਦੇ ਸਕਦੇ। ਹੁਣੇ ਮਹਾਰਾਜ ਨੇ ਦਾਸ ਨੂੰ ਸੇਵਾ ਬਖਸ਼ ਦਿੱਤੀ ਸੀ। ਸ਼੍ਰੀਮਾਨ ਹਰਗ੍ਰੰਥੀ ਸਾਹਿਬ ਬੈਠੇ ਨੇ, ਗਿਆਨੀ ਰਜਿੰਦਰ ਸਿੰਘ ਜੀ ਬਜ਼ੁਰਗਵਾਰ ਨੇ, ਸਰੀਰ ਪੂਰਾ ਖੇਚਲ ਵਿੱਚ ਹੈ, ਫਿਰ ਵੀ ਮਹਾਰਾਜ ਦੀ ਹਾਜ਼ਰੀ ਭਰਦੇ ਨੇ। ਅਤੇ ਮੇਰੀ ਸਾਹਿਬ ਜੀ ਦੇ ਚਰਨਾਂ 'ਚ ਪ੍ਰਾਰਥਨਾ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹਨਾਂ ਦੇ ਆਖਰੀ ਸਵਾਸ ਤੱਕ ਤੇਰੇ ਸੱਚਖੰਡ ਸ੍ਰੀ ਹਰਿਮੰਦਰ ਤਖ਼ਤ ਪਟਨਾ ਸਾਹਿਬ ਦੀ ਇਹ ਮਹਾਨ ਸੇਵਾ ਇਹਨਾਂ ਦੀ ਝੋਲੀ 'ਚ ਪਈ ਰਹੇ, ਸਦਾ ਹੀ ਪਈ ਰਹੇ, ਆਖਰੀ ਸਵਾਸ ਤੱਕ ਸੇਵਾ ਕਰਦੇ ਰਹਿਣ। ਪਿੱਛੇ 6-7 ਮਹੀਨੇ ਲਗਾਤਾਰ ਜਥੇਦਾਰ ਸਾਹਿਬ ਦੀ ਪਦਵੀ ਵੀ ਇਹਨਾਂ ਕੋਲ ਰਹੀ। ਇਹ ਸਾਰੇ ਗੁਰੂ ਦੇ ਨਿਵਾਜੇ ਹੋਏ ਹਨ, ਸਭ ਤੋਂ ਵਡੇਰੀ ਉਮਰ ਦੇ ਨੇ, ਫਿਰ ਵੀ ਨਿਮਰਤਾ ਨਾਲ ਭਰੇ ਹੋਏ। ਇਹ ਮਹਾਨਤਾ ਝੋਲੀ 'ਚ ਪੈ ਜਾਂਦੀ ਹੈ ਅਤੇ ਪਤਾ ਚੱਲਦਾ ਬਈ ਅਸੀਂ ਮਹਾਰਾਜ ਦਾ ਬਚਨ ਨਹੀਂ ਸੁਣਾ ਰਹੇ, ਮਹਾਰਾਜ ਸਾਡੇ ਕੋਲੋਂ ਸੇਵਾ ਲੈ ਰਹੇ ਨੇ, ਅਤੇ ਹੁਕਮਨਾਮਾ ਗੁਰੂ ਦਾ ਹੀ ਹੈਗਾ। ਇਹ ਜਿਨ੍ਹਾਂ ਮਹਾਨ ਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਠੱਠੇ ਟਿੱਬੇ ਵਾਲੇ ਅੱਜ ਜ਼ਿਕਰ ਆ ਗਿਆ, ਅੱਜ ਉਹਨਾਂ ਦਾ 24ਵਾਂ ਪਿਆਨਾ ਦਿਵਸ ਵੀ ਆ। ਅੱਜ ਤੋਂ 24 ਸਾਲ ਪਹਿਲਾਂ ਉਹ ਸਰੀਰ ਤਿਆਗ ਗਏ ਸਨ। ਪੂਰਨ ਬ੍ਰਹਮ ਗਿਆਨੀ ਆਤਮਾ ਸੀ, ਪਾਰ ਬ੍ਰਹਮ ਪਰਮੇਸ਼ਰ ਦੇ ਪਿਆਰ ਨਾਲ ਭਰਿਆ ਹੋਇਆ ਹਿਰਦਾ ਸੀ। ਇਹ ਜ਼ਿਕਰ ਮੈਂ ਨਹੀਂ ਲਿਆਂਦਾ, ਆਪਣੇ ਆਪ ਆ ਗਿਆ। ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਉਹਨਾਂ ਦੀ ਆਤਮਾ ਨੂੰ, ਉਹਨਾਂ ਦੀ ਸੇਵਾ ਨੂੰ ਮਾਣ ਦਿੰਦੇ ਪਏ। ਇਹ ਮੁਜ਼ੱਫਰਪੁਰ, ਇਟਾਵਾ, ਇਹ ਮੰਜੀ ਸਾਹਿਬ ਦੀਵਾਨ ਹਾਲ ਜਿੱਥੋਂ ਆਪ ਰੋਜ਼ ਹੁਕਮਨਾਮੇ ਦੀ ਵਿਚਾਰ ਸੁਣਦੇ ਹੋ, ਇਹ ਸਾਰੀ ਸੇਵਾ ਬਾਬਾ ਕਰਤਾਰ ਸਿੰਘ ਜੀ ਤੋਂ ਸਤਿਗੁਰੂ ਨੇ ਕਰਵਾਈ। ਅਨਪੜ੍ਹ ਸਨ ਪਰ ਉਹਨਾਂ ਦਾ ਇਮਾਰਤਾਂ ਦਾ ਨਕਸ਼ਾ ਬਣਿਆ ਦੇਖ ਕੇ ਵੱਡੇ ਵੱਡੇ ਇੰਜੀਨੀਅਰ ਵੀ ਉਹਨਾਂ ਦਾ ਮੂੰਹ ਖੁੱਲ੍ਹਾ ਰਹਿ ਜਾਂਦਾ ਵੀ ਇਹ ਕਿਸ ਤਰ੍ਹਾਂ ਬਣ ਗਿਆ। ਇਹ ਜਿਸ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਇਮਾਰਤ ਵਿੱਚ ਬੈਠੇ ਹੋ, ਦੇਖ ਲਓ ਪਿੱਲਰ ਕੋਈ ਨਹੀਂ, ਕਿੰਨੀ ਵੱਡੀ ਇਮਾਰਤ ਹੈ, ਕਿੰਨਾ ਵੱਡਾ ਛੱਤ ਹੈ,
ਕਿੰਨੇ ਭਾਰੇ ਗੁੰਮਤ ਨੇ, ਕੋਈ ਵਿੱਚ ਪਿੱਲਰ ਦਿਖਾਈ ਨਹੀਂ ਪੈਂਦਾ। ਇਹ ਸਾਰੀ ਇਮਾਰਤ ਵੀ ਅਤੇ ਇਹਦਾ ਨਕਸ਼ਾ ਅਨਪੜ੍ਹ ਸਨ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਆਪਣੇ ਹੱਥੀਂ ਤਿਆਰ ਕੀਤਾ, ਆਪ ਬਣਾਇਆ। ਠੱਠਾ ਟਿੱਬਾ ਸੁਲਤਾਨਪੁਰ ਸਾਹਿਬ ਦੇ ਕੋਲ ਉਹਨਾਂ ਦਾ ਨਗਰ ਹੈ, ਬਹੁਤ ਜਗ੍ਹਾ ਉਹਨਾਂ ਦੀ ਸੇਵਾ ਚੱਲਦੀ ਪਈ ਹੈ। ਉਹਨਾਂ ਦੇ ਸੇਵਕ ਹਨ ਸੰਤ ਬਾਬਾ ਗੁਰਚਰਨ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ। ਹਰ ਸਾਲ 26 ਮਾਘ ਨੂੰ ਇੱਥੇ ਵੱਡਾ ਸਮਾਗਮ ਆਉਂਦਾ ਹੈ, ਸਾਰੀ ਦੁਨੀਆ 'ਚ ਸੰਗਤ ਪਹੁੰਚਦੀ। ਫਰਵਰੀ 6-7 ਤਕਰੀਬਨ ਹੁੰਦਾ, ਕਦੀ ਅੱਗਾ ਪਿੱਛਾ ਹੋ ਜਾਂਦਾ, ਪਰ 26 ਮਾਘ ਦਾ ਦਿਹਾੜਾ ਉਹਨਾਂ ਦਾ ਇੱਥੇ ਫਿਕਸ ਹੈਗਾ। ਇਹ ਸਾਰੀ ਇਮਾਰਤ ਉਹਨਾਂ ਨੇ ਖੁਦ ਨਕਸ਼ਾ ਬਣਾਇਆ, ਖੁਦ ਤਿਆਰ ਕੀਤੀ, ਪਰ ਇੱਕ ਵਾਰੀ ਵੀ ਨਹੀਂ ਕਿਹਾ ਮੈਂ ਕੀਤੀ ਹੈ। ਇਹ ਤਖ਼ਤ ਹਰਿਮੰਦਰ ਜੀ ਬਾਬਾ ਕਰਤਾਰ ਸਿੰਘ ਜੀ ਦੇ ਨਾਮ ਨਾਲ ਨਹੀਂ ਜਾਣਿਆ ਜਾਂਦਾ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ ਅਤੇ ਉਹਨਾਂ ਦੇ ਨਾਮ ਨਾਲ ਜੁਗੋ ਜੁਗ ਅਟਲ ਜਾਣਿਆ ਜਾਂਦਾ ਰਹੇਗਾ। ਸਾਡੇ ਸਰੀਰ ਵਕਤੀ ਤੌਰ 'ਤੇ ਨੇ, ਹੁਣੇ ਹੈ ਨੇ, ਹੁਣੇ ਫਿਰ ਨਹੀਂ ਹੈਗੇ। ਉਹਨਾਂ ਨੇ ਜਦ ਨਕਸ਼ਾ ਬਣਾਇਆ ਤਾਂ ਕਿਸੇ ਪੁੱਛਿਆ ਵੀ ਇੰਨਾ ਸੋਹਣਾ ਨਕਸ਼ਾ, ਇੰਨਾ ਮਜ਼ਬੂਤ ਨਕਸ਼ਾ, ਇੰਨੀ ਮਜ਼ਬੂਤ ਇਮਾਰਤ ਦਾ ਨਕਸ਼ਾ ਤੁਸੀਂ ਕਿਵੇਂ ਬਣਾ ਲਿਆ? ਅਤੇ ਬਾਬਾ ਕਰਤਾਰ ਸਿੰਘ ਆਖਣ ਲੱਗੇ, ਮੈਂ ਨਹੀਂ ਬਣਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਲਮ ਸਮੇਤ ਮੇਰਾ ਹੱਥ ਪਕੜ ਲਿਆ ਅਤੇ ਆਪ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਨਕਸ਼ਾ ਬਣਾਇਆ ਹੈ ਅਤੇ ਆਪ ਹੀ ਆਪਣੀ ਸੰਗਤ ਲਈ ਅਸਥਾਨ ਤਿਆਰ ਕਰਵਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਨੂੰ ਸਮਰਪਿਤ ਹੁੰਦਿਆਂ ਆਪ ਨੇ ਜੈਕਾਰਾ ਬੁਲਾਇਆ, ਪਰ ਮੇਰਾ ਮਨ ਕਰਦਾ ਸਾਰੀ ਸੰਗਤ ਮਿਲ ਕੇ ਜੈਕਾਰਾ ਬੁਲਾਓ, ਮਿਲ ਕੇ ਬੁਲਾਓ ਸਾਰੇ। ਕਹਿਣ ਤੋਂ ਮੁਰਾਦ ਇਹ ਹੈ ਕਿ ਨਾ ਕੋਈ ਹੋਰ ਸੁਣ ਸਕਦਾ, ਨਾ ਸੁਣਾ ਸਕਦਾ ਅਤੇ ਨਾ ਕਿਸੇ ਦਾ ਕੋਈ ਜ਼ਿਕਰ ਹੈ। ਕਥਤਾ ਬਕਤਾ ਸੁਣਤਾ ਸੋਏ, ਹੱਥ ਗੁਰੂ ਕਿਸੇ ਦੇ ਵਰਤ ਲਵੇ, ਕੰਠ ਗੁਰੂ ਕਿਸੇ ਦਾ ਵਰਤ ਲਵੇ, ਸਰੀਰ ਗੁਰੂ ਕਿਸੇ ਦਾ ਵਰਤ ਲਵੇ, ਪਰ ਵਿੱਚ ਵਰਤਦਾ ਆਪ ਹੀ ਹੈ। ਇਸ ਤਰ੍ਹਾਂ ਇਹ ਮਨੁੱਖ ਨੂੰ ਸਮਝ ਆ ਜਾਂਦਾ, ਉੱਚੀ ਪਦਵੀ ਹੋਣ ਦੇ ਬਾਵਜੂਦ ਉਹ ਨਿਰਮਾਣ ਹੋ ਜਾਂਦਾ ਅਤੇ ਜਗਤ ਵਿੱਚ ਉੱਚਾ ਕਰਕੇ ਗਿਣਿਆ ਜਾਂਦਾ ਹੈ। ਗੁਰੂ ਅੰਗਦ ਸਾਹਿਬ ਕਹਿਣ ਲੱਗੇ ਕਿ ਚੌਧਰੀ ਸਾਹਿਬ ਇਹ ਝੁਕਣਾ ਇਹ ਦੱਸਦਾ, ਉਹ ਝੁਕਦੇ ਨੇ ਦਰਖਤ ਜਿਹਨਾਂ ਨੂੰ ਫਲ ਲੱਗੇ ਹੁੰਦੇ, ਅਤੇ ਜਿਹਨਾਂ ਨੂੰ ਫਲ ਨਹੀਂ ਲੱਗੇ ਹੁੰਦੇ ਉਹ ਕਿੱਥੇ ਝੁਕਦੇ? ਉਹੀ ਦਰਖਤ ਦੀਆਂ ਸ਼ਾਖਾਵਾਂ ਝੁਕਦੀਆਂ ਨੇ ਜਿਹਨਾਂ ਨੂੰ ਸੋਹਣੇ ਮਿੱਠੇ ਵਜ਼ਨਦਾਰ ਫਲ ਹੁੰਦੇ ਹਨ। ਇਸ ਤਰ੍ਹਾਂ ਸ਼ਾਖਾ ਝੁਕੈ ਧਰਨ ਪਰ ਸੋਈ, ਉਹ ਸ਼ਾਖਾਵਾਂ ਉਹ ਟਹਿਣੀਆਂ ਦਰਖਤ ਦੀਆਂ ਝੁਕਦੀਆਂ ਨੇ ਜਿਹਨਾਂ ਨੂੰ ਫਲ ਲੱਗਿਆ ਹੁੰਦਾ। ਸੱਚ ਜਾਣਨਾ ਉਹੀ ਹਿਰਦੇ ਮਿੱਠੇ ਬੋਲ ਬੋਲਦੇ, ਹੁਣ ਤਿਸ ਕੋਲ ਘੁਮਾਇਆ ਗੁਰਮੁਖ ਬੋਲ ਬੋਲਦੇ ਮਿੱਠਾ, ਮਹਾਰਾਜ ਦੇ ਬੋਲ ਨੇ ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤੱਤ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦ ਆਪਣੇ ਦਸਤੇ ਮੁਬਾਰਕ ਵਿੱਚ ਖੰਡਾ ਪਕੜਿਆ, ਉਹ ਖੰਡਾ ਸ੍ਰੀ ਕੇਸਗੜ੍ਹ ਸਾਹਿਬ ਮੌਜੂਦ ਹੈ ਅਤੇ ਬਾਟੇ ਵਿੱਚ ਰੱਖਿਆ ਅਤੇ ਖੰਡੇ ਵਿੱਚੋਂ ਅੰਮ੍ਰਿਤ ਦਾ ਸੋਮਾ ਫੁੱਟ ਗਿਆ ਸੀ, ਬਾਟਾ ਭਰ ਗਿਆ ਸੀ ਮਹਾਰਾਜ, ਜਿਹੜਾ ਖਾਲਸੇ ਨੂੰ ਸਜਾਇਆ, ਅਤੇ ਅੰਮ੍ਰਿਤ ਦੀ ਧਾਰਾ ਮਿਠਾਸ ਨਾਲ ਭਰੀ ਹੋਈ। ਦੁਨੀਆ ਦੇ ਪਹਿਲੇ ਮਹਾਂਪੁਰਖ ਨੇ, ਰੱਬੀ ਮੁਅਜ਼ਜ਼ੇ ਨੂੰ ਪ੍ਰਗਟ ਕਰਨ ਵਾਲੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਖੰਡੇ 'ਚੋਂ ਵੀ ਅੰਮ੍ਰਿਤ ਦੀ ਧਾਰਾ ਪ੍ਰਗਟ ਹੋਈ ਹੈ। ਅੰਮ੍ਰਿਤ ਸਿਮਿਆ ਹੈ, ਅੰਮ੍ਰਿਤ ਦਾ ਸੋਮਾ ਹੈ ਮਹਾਰਾਜ ਦਾ ਖੰਡਾ, ਹੈ ਮਹਾਰਾਜ ਜੀ ਦਾ ਸੇਫ ਮੌਜੂਦ ਹੈ, ਸੈਫ ਸ਼ਸਤਰ ਹੈ ਪਾਤਸ਼ਾਹ ਜੀ ਦਾ। 13 ਨਿਸ਼ਾਨੀਆਂ ਨੇ ਮਹਾਰਾਜ ਜੀ ਦੀਆਂ, ਚੱਕਰ ਨੇ, ਕੰਘਾ ਹੈ, ਗੁਲੇਲਾ ਵੀ ਹੈ, ਤੀਰ ਹਨ, ਖੰਡਾ ਹੈ, ਇਸ ਤਰ੍ਹਾਂ ਬਾਗ ਨੱਖੀ, ਖੰਜਰ ਹੈ, ਕਟਾਰ ਹੈ ਇਤਿਆਦਿ।
ਹੋਰ ਬਹੁਤ ਸਾਰੇ ਸ਼ਸਤਰ ਨੇ। ਇਹ ਸਾਰੇ ਸ਼ਸਤਰ ਮੌਤ ਦਾ ਪ੍ਰਗਟਾਵਾ ਨਹੀਂ ਕਰਦੇ, ਜ਼ਿੰਦਗੀ ਦਾ ਪ੍ਰਗਟਾਵਾ ਕਰਦੇ। ਮ੍ਰਿਤੂ ਦਾ ਪ੍ਰਗਟਾਵਾ ਨਹੀਂ ਕਰਦੇ, ਅੰਮ੍ਰਿਤ ਦਾ ਪ੍ਰਗਟਾਵਾ ਕਰਦੇ। ਇਹ ਕੇਵਲ ਅਤੇ ਕੇਵਲ ਸੰਸਾਰ 'ਤੇ ਜੇ ਕੋਈ ਸ਼ਸਤਰਾਂ 'ਚੋਂ ਅੰਮ੍ਰਿਤ ਦਾ ਸੋਮਾ ਪ੍ਰਗਟ ਕਰ ਸਕਿਆ ਹੈ, ਉਹ ਹੋਰ ਕੋਈ ਨਹੀਂ ਹੈ, ਉਹ ਜਿਨ੍ਹਾਂ ਦੇ ਦਰ 'ਤੇ ਬੈਠੇ ਹੋ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਸ਼ਸਤਰਾਂ 'ਚੋਂ ਅੰਮ੍ਰਿਤ ਦਾ ਸੋਮਾ ਪ੍ਰਗਟ ਕਰ ਦਿੱਤਾ ਅਤੇ ਨਾਲੇ ਬੋਲ ਆਖ ਦਿੱਤੇ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ ਸੈਫ ਸਰੋਹੀ ਸਾਹਿਤੀ ਇਹ ਹਮਾਰੇ ਪੀਰ। ਸਨਮਾਨ ਵੀ ਕੀਤਾ। ਇਹ ਤਖ਼ਤ ਸਾਹਿਬ ਪਟਨਾ ਸਾਹਿਬ ਵਿਖੇ ਜਿਹੜੇ ਸ਼ਸਤਰ ਨੇ, ਮਹਾਰਾਜ ਜੀ ਦੀ ਆਗਿਆ ਵੀ ਇਹਨਾਂ ਦਾ ਦਰਸ਼ਨ ਦਾ ਫਲ ਸਾਡੇ ਪ੍ਰਤੱਖ ਦਰਸ਼ਨ ਦਾ ਫਲ ਹੈਗਾ ਹੈ। ਇਹ ਮਹਾਰਾਜ ਜੀ ਦੇ ਬਚਨ ਔਰ ਵਾਕਈ ਭਾਵਨਾ ਸਹਿਤ ਕੋਈ ਆਵੇ ਤਾਂ ਝੋਲੀਆਂ ਭਰ ਜਾਂਦੀਆਂ, ਨਿਰਮਾਣਤਾ ਨਾਲ ਭਰ ਜਾਂਦਾ ਔਰ ਝੁੱਕ ਜਾਂਦਾ ਹੈ। ਸਾਹਿਬ ਆਖਣ ਲੱਗੇ, ਉਹੀ ਦਰਖਤ ਝੁੱਕਦਾ ਹੈ ਜਿਸ ਨੂੰ ਸੋਹਣੇ ਫਲ ਲੱਗੇ ਹੁੰਦੇ ਹਨ, ਮਿੱਠੇ ਫਲ ਲੱਗੇ ਹੁੰਦੇ ਹਨ, ਭਾਰੇ ਭਾਰੇ ਫਲ ਲੱਗੇ ਹੁੰਦੇ ਹਨ। ਅਤੇ ਚੌਧਰੀ ਤਖਤ ਮਲ ਨੇ ਦੋਵੇਂ ਹੱਥ ਵੀ ਜੋੜ ਲਏ। ਪਹਿਲੇ ਡੰਡੋਤ ਵੰਦਨਾ ਕੀਤੀ, ਹੁਣ ਦੋਵੇਂ ਹੱਥ ਜੋੜ ਕੇ ਚੌਧਰੀ ਤਖਤ ਮਲ ਜੀ ਖੜ੍ਹੇ ਹੋ ਗਏ। ਆਖਣ ਲੱਗੇ, ਹੇ ਲਹਿਣਾ ਜੀ, ਤੁਸੀਂ ਬਹੁਤ ਸੁਸ਼ੀਲ ਸੁਭਾਅ ਦੇ ਮਾਲਕ ਹੋ, ਬੜਾ ਨਿੱਘਾ, ਬੜਾ ਠੰਡਾ, ਬੜਾ ਮਿੱਠਾ ਸੁਭਾਅ ਹੈ ਤੁਹਾਡਾ, ਅਤੇ ਮੈਨੂੰ ਬਹੁਤ ਅਤ ਪ੍ਰਿਯ ਲੱਗਦੇ ਹੋ। ਹਾਂਜੀ, ਅਤੇ ਮੈਂ ਇਸ ਕਰਕੇ ਆਪ ਜੀ ਦੇ ਚਰਨਾਂ 'ਤੇ ਸੀਸ ਰੱਖਦਾ, ਡੰਡੋਤ ਵੰਦਨਾ ਕਰਦਾ, ਆਪ ਜੀ ਦਾ ਹੱਥ ਆਪਣੇ ਸਿਰ 'ਤੇ ਰਖਵਾਉਣਾ ਚਾਹੁੰਦਾ, ਕਿਉਂਕਿ ਚਿਰਕਾਲ ਲੰਬਾ ਸਮਾਂ ਤੁਸੀਂ ਮਹਾਂਪੁਰਖ, ਮਹਾਂਪੁਰਖ ਦਾ ਮਤਲਬ ਹੈ ਪਰਮਾਤਮਾ ਜਿਹੜਾ ਹਰ ਜਗ੍ਹਾ ਪੂਰਾ ਹੈ ਅਤੇ ਮਹਾਂਸ਼ਕਤੀਸ਼ਾਲੀ, ਜਿਸ ਵਰਗਾ ਹੋਰ ਕੋਈ ਨਹੀਂ ਹੈ। ਤੁਹਾਡੇ ਇਹ ਹੱਥ ਮਹਾਂਪੁਰਖ ਗੁਰੂ ਨਾਨਕ ਦੇ ਚਰਨਾਂ ਨਾਲ ਸੋ ਕੇ ਮਹਾਨ ਹੋ ਗਏ। ਤੁਹਾਡੀ ਦ੍ਰਿਸ਼ਟੀ ਆਪਣੇ 'ਤੇ ਚਾਹੁੰਦਾ ਹਾਂ, ਕਿਉਂਕਿ ਤੁਹਾਡੀਆਂ ਨਜ਼ਰਾਂ ਨੇ ਰੋਜ਼ ਗੁਰੂ ਨਾਨਕ ਦਾ ਦੀਦਾਰ ਕੀਤਾ ਹੈ। ਤੁਹਾਡੀ ਰਸਨਾ ਤੋਂ ਬੋਲ ਸੁਣਨਾ ਚਾਹੁੰਦਾ ਹਾਂ, ਕਿਉਂਕਿ ਇਸ ਰਸਨਾ ਨੇ ਰੋਜ਼ ਗੁਰੂ ਨਾਨਕ ਦੇ ਗੁਣ ਗਾਏ ਹਨ। ਤੁਹਾਡੇ ਕਦਮ ਚੁੰਮਣਾ ਚਾਹੁੰਦਾ ਹਾਂ, ਕਿਉਂਕਿ ਤੁਹਾਡੇ ਕਦਮ ਰੋਜ਼ ਗੁਰੂ ਨਾਨਕ ਨਾਲ ਚੱਲਦੇ ਨੇ। ਇੱਕ ਵਾਰੀ ਆਖੋ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਹੈ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਸੁਲਤਾਨਪੁਰ ਲੋਧੀ, ਮੈਂ ਰੋਜ਼ ਹੀ ਜ਼ਿਕਰ ਕਰਦਾ, ਸੰਗਤਾਂ ਨਾਲ ਸਾਂਝਾ ਕਰਦਾ। 3 ਕਰੋੜ ਦੇ ਕਰੀਬ ਸੰਗਤਾਂ ਪਹੁੰਚ ਰਹੀਆਂ, ਸਾਡੀਆਂ ਵੀ ਹਾਜ਼ਰੀਆਂ ਉੱਥੇ ਸਮੇਂ ਸਮੇਂ ਅਨੁਸਾਰ ਹੋਣਗੀਆਂ। ਉੱਥੇ ਗੁਰੂ ਕਾ ਬਾਗ ਦੇਖੋ, ਜਿੱਥੇ ਮਹਾਰਾਜ ਦਾ ਨਿਵਾਸ ਰਿਹਾ, ਜਿੱਥੇ ਮਾਤ ਸੁਲੱਖਣੀ ਜੀ ਨਿਵਾਸ ਰੱਖਦੇ ਰਹੇ, ਮਹਾਰਾਜ ਦੇ ਰੱਥ ਖੜ੍ਹੇ ਹੁੰਦੇ ਸਨ, ਉੱਥੇ ਵੱਡਾ ਬਾਗ ਸੀ ਮਹਾਰਾਜ ਦਾ। ਉੱਥੇ ਹੀ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ ਦਾ ਜਨਮ ਵੀ ਹੋਇਆ, ਅਤੇ ਅੱਜ ਵੀ ਨਾਮ ਗੁਰੂ ਕਾ ਬਾਗ ਹੈ। ਸੁਲਤਾਨਪੁਰ ਸਾਹਿਬ, ਬੇਰ ਸਾਹਿਬ, ਅੰਤਰਯਾਮਤਾ ਅਸਥਾਨ ਅਤੇ ਮੋਦੀਖਾਨਾ ਆਦਿਕ ਜਿਹੜੇ ਅਸਥਾਨ ਨੇ, ਬੀਬੇ ਨਾਨਕੀ ਜੀ ਦਾ ਘਰ ਹੈ, ਮੂਲ ਮੰਤਰ ਪ੍ਰਗਟ ਅਸਥਾਨ ਸੰਤ ਘਾਟ ਹੈ, ਇਹਨਾਂ ਅਸਥਾਨਾਂ ਦੇ ਦਰਸ਼ਨ ਕਰੀਏ, ਪਹੁੰਚੀਏ ਉੱਥੇ, ਅਤੇ ਮੈਂ ਅਰਜ਼ ਕਰਾਂ, ਹਿਰਦਾ ਵਾਈਬ੍ਰੇਟ ਹੋਣ ਲੱਗ ਪੈਂਦਾ, ਰੋਮ ਰੋਮ ਚਰਨਾਹਟ ਛਿੜ ਜਾਂਦੀ ਹੈ। ਥੋੜ੍ਹਾ ਸਮਾਂ ਨਹੀਂ ਮਹਾਰਾਜ ਰਹੇ, 15 ਸਾਲ ਗੁਰੂ ਨਾਨਕ ਦੇਵ ਮਹਾਰਾਜ ਨੇ ਸੁਲਤਾਨਪੁਰ ਨਿਵਾਸ ਰੱਖਿਆ ਅਤੇ ਕਾਰੋਬਾਰ ਕਿਵੇਂ ਕਰੀਦਾ ਸਿਖਾਇਆ। ਸੰਗਤਾਂ ਵਹੀਰਾਂ ਘੱਤ ਕੇ ਜਾ ਰਹੀਆਂ, ਵੱਖ ਵੱਖ ਸ਼ਹਿਰਾਂ 'ਚੋਂ ਭਾਰਤ ਸਰਕਾਰ ਨੇ ਟ੍ਰੇਨਾਂ ਚਲਾਈਆਂ ਹਨ, ਅਤੇ ਇਸੇ ਖੁਸ਼ੀ ਵਿੱਚ ਇਹ ਆਉਣ ਵਾਲੀ 27 ਤਾਰੀਖ ਨੂੰ, ਨਵੰਬਰ 27 ਨੂੰ ਉੱਥੋਂ ਦਰਬਾਰ ਸਾਹਿਬ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਇਹ ਤਖ਼ਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੱਕ
ਏਅਰ ਇੰਡੀਆ ਸਪੈਸ਼ਲ ਫਲਾਈਟ ਚਲਾਉਂਦੀ ਪਈ ਹੈ ਔਰ ਚੱਲਦੀ ਰਹਿਣੀ ਹੈ। ਥ੍ਰਾਈਸ ਏ ਵੀਕ ਉਹ ਫਲਾਈਟ ਹੁਣ ਸ਼ੁਰੂ ਹੋ ਰਹੀ ਹੈ ਇਸ 27 ਆਉਣ ਵਾਲੇ ਨਵੰਬਰ ਤੋਂ। ਅਤੇ ਕਿਤਨਾ ਸੌਖਾ ਹੋ ਗਿਆ, ਦੋ ਚਾਰ ਦਿਨ ਜਿਹੜੇ ਟ੍ਰੇਨ 'ਚ ਜਾਂਦੇ ਨੇ ਉਸ ਤੋਂ ਬਚ ਜਾਵਾਂਗੇ। ਦਰਬਾਰ ਸਾਹਿਬ ਦਰਸ਼ਨ ਕਰੋ, ਸਵੇਰੇ ਮੱਥਾ ਟੇਕੋ, ਅਕਾਲ ਤਖਤ ਸਾਹਿਬ ਕੜਾ ਪ੍ਰਸ਼ਾਦ ਦੀ ਦੇਖ ਕਰਾਓ, ਕੀਰਤਨ ਸੁਣੋ, ਮੰਜੀ ਸਾਹਿਬ ਕਥਾ ਸੁਣੋ, ਅਤੇ ਫਿਰ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਏਅਰ ਇੰਡੀਆ ਦੇ ਜਹਾਜ਼ ਵਿੱਚ ਬੈਠੋ ਅਤੇ ਸ਼ਾਮ ਦੇ ਦੀਵਾਨਾਂ 'ਚ ਤਖਤ ਪਟਨਾ ਸਾਹਿਬ ਆ ਕੇ ਹਾਜ਼ਰੀਆਂ ਭਰ ਲਓ। ਕਿੰਨੀ ਵੱਡੀ ਗੱਲ ਹੋ ਗਈ, ਇਹ ਗੁਰੂ ਨੇ ਕਰਾਮਾਤ ਵਰਤਾ ਦਿੱਤੀ, ਦੂਰੀਆਂ ਮੁੱਕ ਗਈਆਂ। ਮੈਂ ਅਰਜ਼ ਕਰਨਾ ਚਾਹੁੰਦਾ ਹਾਂ, ਹਿਰਦਾ ਮਿਠਾਸ ਨਾਲ ਭਰ ਜਾਂਦਾ, ਸ਼ੁਕਰਾਨਿਆਂ ਨਾਲ ਭਰ ਜਾਂਦਾ ਹੈ। ਅਤੇ ਭਾਈ ਤਖਤ ਮਲ ਚੌਧਰੀ ਕਹਿਣ ਲੱਗੇ, ਇਸ ਲਈ ਮੈਂ ਤੇਰੇ ਚਰਨਾਂ 'ਤੇ ਸੀਸ ਰੱਖਦਾ, ਤੂੰ ਮਹਾਂਪੁਰਖ ਗੁਰੂ ਨਾਨਕ ਦੇ ਚਰਨ ਚੁੰਮੇ। ਪੁਰਾਣੇ ਸਮੇਂ 'ਚ ਇੰਝ ਹੀ ਹੁੰਦਾ ਸੀ, ਕੋਈ ਸਿੱਖ ਤਖਤ ਪਟਨਾ ਸਾਹਿਬ ਤੋਂ ਆ ਜਾਏ ਅਤੇ ਸੰਗਤਾਂ ਚਰਨ ਚੁੰਮਣ ਲੱਗ ਪੈਂਦੀਆਂ ਸੀ। ਇਹ ਬਿਹਾਰ ਦੇ CM ਨੇ ਜਨਾਬ ਨੀਤੀਸ਼ ਕੁਮਾਰ, ਤੁਹਾਨੂੰ ਪਤਾ 350 ਸਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਉਸ ਸੇਵਕ ਨੇ ਕਿੰਨੀ ਸੇਵਾ ਕੀਤੀ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਈਆਂ ਅਤੇ ਬਾਹਰ ਸੜਕਾਂ 'ਤੇ ਕਾਗਜ਼ ਦਾ ਟੁਕੜਾ ਵੀ ਗਿਰਿਆ ਨਹੀਂ ਦਿਖਾਈ ਪਿਆ। ਇੰਨੀ ਸਫਾਈ, ਇੰਨੇ ਸਾਧਨ, ਟੈਂਟ ਸਿਟੀਆਂ ਅਤੇ ਹੋਰ ਬੜਾ ਕੁਝ। ਅਤੇ ਫਿਰ ਚਾਰ ਚਾਰ ਘੰਟੇ ਆ ਕੇ ਇਹ ਜਿੱਥੇ ਆ ਮੱਥਾ ਟੇਕਦੇ ਇਸ ਗੈਲਰੀ ਵਿੱਚ ਆ ਕੇ ਬੈਠੇ ਵੀ ਰਹਿੰਦੇ, ਸਾਰਾ ਪਰਿਵਾਰ ਬੈਠਦਾ ਰਿਹਾ, ਮੈਂ ਦੇਖਿਆ, ਆਪਨੇ ਦੇਖਿਆ। ਉਹਨਾਂ ਨੂੰ ਕਿਸੇ ਪੁੱਛਿਆ ਵੀ ਇਹ ਕੀ ਕਾਰਨ ਹੋਇਆ ਇੰਨਾ ਮਨ ਤੁਹਾਡਾ ਗੁਰੂ ਵੱਲ ਆ ਗਿਆ, ਉਹ ਕਿ ਆਖਣ ਲੱਗੇ ਮੈਂ ਕਿਤੇ ਬਾਹਰ ਦੇ ਦੇਸ਼ ਗਿਆ ਸੀ ਅਤੇ ਇੱਕ ਬਜ਼ੁਰਗ ਆ ਕੇ ਮੇਰੇ ਚਰਨਾਂ 'ਤੇ ਸਿਰ ਰੱਖਣ ਲੱਗ ਪਏ, ਮੱਥਾ ਟੇਕਣ ਲੱਗ ਪਏ। ਮੈਂ ਕਿਹਾ ਇਹ ਕੀ ਕਰਦੇ ਹੋ, ਅਤੇ ਉਹਨਾਂ ਦੀਆਂ ਅੱਖਾਂ ਵਿੱਚ ਆਂਸੂ ਸਨ। ਨੀਤੀਸ਼ ਕੁਮਾਰ ਦੇ ਆਪਣੇ ਬੋਲ, CM ਬਿਹਾਰ, ਚੀਫ ਮਿਨਿਸਟਰ, ਬਹੁਤ ਸਤਿਕਾਰਯੋਗ ਹਿਰਦਾ ਹੈ। ਆਖਣ ਲੱਗੇ ਤੂੰ ਉਸ ਥਾਂ ਤੋਂ ਆਇਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ, ਅਸੀਂ ਸਾਰੀ ਜ਼ਿੰਦਗੀ ਜਾ ਸਕਾਂਗੇ ਕਿ ਨਹੀਂ ਜਾ ਸਕਾਂਗੇ, ਅਤੇ ਤੂੰ ਉੱਥੇ ਮੱਥਾ ਟੇਕ ਕੇ ਆਇਆ ਅਤੇ ਅਸੀਂ ਤੇਰੇ ਚਰਨਾਂ 'ਤੇ ਮੱਥਾ ਟੇਕਦੇ ਪਏ। ਇਹ ਭਾਵਨਾ ਹੁੰਦੀ, ਇਹ ਪ੍ਰੇਮ ਹੁੰਦਾ, ਇਹ ਕਸ਼ਿਸ਼ ਹੁੰਦੀ ਹੈ। ਇਸ ਲਈ ਤਖਤ ਮਲ ਕਹਿੰਦੇ ਪਏ ਨੇ ਕਿ ਭਾਈ ਲਹਿਣਾ ਜੀ, ਤੁਸੀਂ ਭਾਵੇਂ ਉਮਰ ਵਿੱਚ ਛੋਟੇ ਹੋ ਪਰ ਮਹਾਂਪੁਰਖ ਗੁਰੂ ਨਾਨਕ ਦੇ ਚਰਨਾਂ 'ਤੇ ਸੀਸ ਰੱਖਦੇ ਰਹੇ ਹੋ, ਇਸ ਲਈ ਮੈਂ ਤੁਹਾਡੇ ਚਰਨਾਂ 'ਤੇ ਸੀਸ ਰੱਖਦਾ ਹਾਂ। ਉਸ ਵਿਸ਼ਾਲ ਹਿਰਦੇ ਦੇ ਮਾਲਕ ਦੇ, ਵਿਸ਼ਾਲ ਅੰਮ੍ਰਿਤ ਕੁੰਡ ਹਿਰਦੇ ਦੇ ਮਾਲਕ ਦੇ ਚਰਨਾਂ ਵਿੱਚ ਰਹਿ ਕੇ ਤੁਸੀਂ ਵਿਸ਼ਾਲ ਪ੍ਰਭੂ ਦੀ ਸੇਵਾ ਕੀਤੀ ਹੈ ਅਤੇ ਤੁਸੀਂ ਉਸ ਮਹਾਂਪੁਰਖ ਵਰਗੇ ਹੀ ਹੋ ਗਏ ਹੋ, ਫਰਕ ਕੋਈ ਨਹੀਂ। ਇਹ ਦੇਖੋ ਭਾਵੇਂ ਅਸੀਂ ਕਿਤੋਂ ਆਏ ਹੋਈਏ, ਅੰਮ੍ਰਿਤ ਵੀ ਨਾ ਭਾਵੇਂ ਸਕਿਆ ਹੋਵੇ, ਪਰ ਜਦੋਂ ਗੁਰੂ ਦੀ ਸੰਗਤ ਵਿੱਚ ਬੈਠਦੇ ਹਾਂ ਤਾਂ ਫਿਰ ਸਾਨੂੰ ਸਾਰਿਆਂ ਨੂੰ ਸਨਮਾਨ ਮਿਲਦਾ ਗੁਰੂ ਰੂਪ ਸਾਧ ਸੰਗਤ, ਭਾਵੇਂ ਅੰਮ੍ਰਿਤ ਨਾ ਵੀ ਸਕਿਆ ਹੋਵੇ। ਆਪ ਨੂੰ ਸੁਣ ਕੇ ਪ੍ਰਸੰਨਤਾ ਹੋਵੇਗੀ। ਕੱਲ੍ਹ, ਅੱਜ ਤਾਰੀਖ ਹੈ 17, ਕੱਲ੍ਹ ਤਾਰੀਖ ਹੈ 18, 18 ਤਾਰੀਖ ਨੂੰ 3:30 ਵਜੇ ਬਾਅਦ ਦੁਪਹਿਰ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਅਕਾਲ ਪੁਰਖੀ ਸੱਤਾ ਦੇ ਪ੍ਰਤੀਕ ਇਸ ਪਾਵਨ ਤਖ਼ਤ ਵਿਖੇ ਕੱਲ੍ਹ ਅੰਮ੍ਰਿਤ ਸੰਚਾਰ ਹੋਣਾ ਹੈ ਬਾਅਦ ਦੁਪਹਿਰ 3:30 ਵਜੇ। ਕਾਫੀ ਸਾਰੇ ਨਾਮ ਆਏ ਹਨ ਅਤੇ ਹੋਰ ਸੰਗਤਾਂ ਨੂੰ ਇਹ ਸੂਚਨਾ ਮਿਲ ਜਾਏ ਜਿਨ੍ਹਾਂ ਨੇ ਹਾਲੇ ਤੱਕ ਅੰਮ੍ਰਿਤ ਨਹੀਂ ਛਕਿਆ, ਜ਼ਰੂਰ ਮਹਾਰਾਜ ਦੀ ਸਿੱਖੀ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਲੈ ਜਾਓ ਅਤੇ ਇਹ ਬਰਕਤ ਆਉਂਦੀ ਹੈ। ਸਾਰੀ ਜ਼ਿੰਦਗੀ ਆਪ ਆਖ ਸਕੋਗੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਤੁਹਾਡੀਆਂ ਪੀੜ੍ਹੀਆਂ ਤੱਕ ਇਹ ਜ਼ਿਕਰ ਚੱਲਦਾ ਰਹੇਗਾ ਕਿ ਸਾਡੇ ਦਾਦੇ ਬਾਬੇ ਨੇ ਅੰਮ੍ਰਿਤ ਤਖਤ ਪਟਨਾ ਸਾਹਿਬ ਛਕਿਆ ਸੀ। ਕਿੰਨੀ ਵਡਿਆਈ ਹੈ, ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਹਫ਼ਤੇ ਵਿੱਚ 2 ਵਾਰੀ, ਬੁੱਧਵਾਰ ਅਤੇ ਐਤਵਾਰ ਦਿਨ ਦੇ 11 ਵਜੇ ਅੰਮ੍ਰਿਤ ਸੰਚਾਰ ਆਉਂਦਾ।
ਤਖਤ ਪਟਨਾ ਸਾਹਿਬ ਦਾ ਇਹ ਬੜਾ ਪਾਵਨ ਨਿਯਮ ਹੈ ਕਿ ਜਦੋਂ ਸੰਗਤ ਆ ਜਾਏ, ਭਾਵੇਂ ਰੋਜ਼ ਆ ਜਾਵੇ, ਰੋਜ਼ ਅੰਮ੍ਰਿਤ ਛਕਣ ਵਾਲੇ ਆਉਣ, ਇੱਕ ਸਿੱਖ ਆ ਜਾਏ, ਦੋ ਆ ਜਾਣ, ਤਿੰਨ ਆ ਜਾਣ, ਚਾਰ ਆ ਜਾਣ, ਹਜ਼ਾਰ ਆ ਜਾਣ, ਉਸੇ ਵੇਲੇ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਮਹਾਰਾਜ ਦੀ ਸੇਵਾ 'ਚ ਹਾਜ਼ਰ ਹੋ ਕੇ ਉਸੇ ਵੇਲੇ ਉਹਨਾਂ ਨੂੰ ਅੰਮ੍ਰਿਤ ਪਾਨ ਕਰਾ ਦਿੰਦੇ ਨੇ। ਇਹ ਨਹੀਂ ਕਹਿੰਦੇ ਵੀ ਫਲਾਣੇ ਦਿਨ ਆਉਣਾ ਅਤੇ ਫਲਾਣੇ ਦਿਨ ਨਾ ਆਉਣਾ। ਇਹ ਬੜੀ ਵੱਡੀ ਕਰਾਮਾਤ ਹੈ, ਇਹ ਬੜੀ ਵੱਡੀ ਦਾਤ ਹੈ। ਉਸੇ ਵੇਲੇ ਤਿਆਰ ਹੋ ਕੇ, ਕੱਲ੍ਹ ਵੀ ਅੱਜ ਕੁਝ ਨਾਮ ਆਏ ਹਨ ਅਤੇ ਕੱਲ੍ਹ ਅੰਮ੍ਰਿਤ ਦਾ ਬਾਟਾ ਤਿਆਰ ਹੋਵੇਗਾ। ਹੋਰ ਵੀ ਜੇ ਕੋਈ ਪ੍ਰੇਮੀ ਚਾਹੇ ਬਈ ਮੈਂ ਨਹੀਂ ਸਕਿਆ ਹੋਇਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਵਨ ਗੋਦ ਵਿੱਚ ਬੈਠ ਕੇ ਅਤੇ ਅੰਮ੍ਰਿਤ ਪਾਨ ਕਰਕੇ ਆਪਣੇ ਘਰ ਨੂੰ ਜਾਓ। ਘਰੋਂ ਆਏ ਸੀ ਅਤੇ ਮਹਾਰਾਜ ਦੀ ਮਿਹਰ ਦਾ ਨਿਸ਼ਾਨ ਸੀ ਮੱਥੇ 'ਤੇ, ਚਮਕ ਰਿਹਾ ਸੀ, ਅਤੇ ਹੁਣ ਜਦ ਜਾਓ ਘਰ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾਨ ਚਮਕ ਰਹੀ ਹੋਵੇ, ਮਹਾਰਾਜ ਦੀ ਮਿਹਰ ਦਾ ਨਿਸ਼ਾਨ ਚਮਕ ਰਿਹਾ ਹੋਵੇ। ਇਸ ਲਈ ਜਿਨ੍ਹਾਂ ਨੇ ਹਾਲੇ ਤੱਕ ਅੰਮ੍ਰਿਤ ਨਹੀਂ ਪਾਨ ਕੀਤਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਖਤ ਸਾਹਿਬ ਵਿਖੇ ਅੰਮ੍ਰਿਤ ਪਾਨ ਕਰਕੇ ਜਾਓ। ਇਹ ਵਡਿਆਈਆਂ ਗੁਰੂ ਕੋਲੋਂ ਮਿਲਦੀਆਂ ਹਨ ਅਤੇ ਗੁਰੂ ਵਰਗਾ ਹੀ ਮਨੁੱਖ ਮਹਾਨ ਹੋ ਜਾਂਦਾ ਹੈ। ਤਖਤ ਮਲ ਜੀ ਕਹਿਣ ਲੱਗੇ, ਤੁਸੀਂ ਗੁਰੂ ਨਾਨਕ ਸਮਾਨ ਹੋ ਗਏ। ਉਹਦੀ ਵੀ ਦ੍ਰਿਸ਼ਟੀ ਸਾਧ ਸੰਗਤ ਗਹਿਰੀ ਹੋਵੇਗੀ, ਜਿਸਨੇ ਪਹਿਲਾਂ ਹੀ ਸਮਝ ਲਿਆ ਕਿ ਭਾਈ ਲਹਿਣਾ ਜੀ ਦੇ ਬੋਲ, ਭਾਈ ਲਹਿਣਾ ਜੀ ਦੀ ਚਾਲ ਢਾਲ, ਤਹਿਜ਼ੀਬੋ ਤਮੱਦਨ, ਲੱਭੋ ਲਹਿਜ਼ਾ, ਸਭ ਕੁਝ ਗੁਰੂ ਨਾਨਕ ਵਰਗਾ ਹੀ ਹੋ ਗਿਆ। ਚੱਲਦੇ ਸਨ ਤਾਂ ਇਸ ਤਰ੍ਹਾਂ ਲੱਗੇ ਗੁਰੂ ਨਾਨਕ ਚੱਲ ਰਹੇ ਨੇ, ਬੋਲਦੇ ਸਨ ਤਾਂ ਇਸ ਤਰ੍ਹਾਂ ਲੱਗੇ ਗੁਰੂ ਨਾਨਕ ਬੋਲ ਰਹੇ ਨੇ। ਆਖਣ ਲੱਗਾ, ਤੁਸੀਂ ਗੁਰੂ ਨਾਨਕ ਵਰਗੇ ਮਹਾਨ ਹੋ ਗਏ ਹੋ, ਇਸ ਲਈ ਤੁਹਾਡੀ ਪੂਜਾ ਕਰਨੀ।